ਮੋਹਾਲੀ ਜ਼ਿਲ੍ਹੇ ਦੇ ਸੈਕਟਰ 82 ਦੇ ਕੋਲ ਰੇਲਵੇ ਟਰੈਕ ਦੇ ਕੋਲ ਦੋ ਡੈੱਡ ਬਾਡੀ ਰਿਕਵਰ ਹੋਈ ਸੀ 8 ਜਨਵਰੀ ਨੂੰ। ਹਾਲਾਂਕਿ ਇਹ ਪੂਰਾ ਬਲਾਈਂਡ ਮਰਡਰ ਸੀਗਾ, ਜਿਸ ਨੂੰ ਲੈ ਕੇ ਲਗਾਤਾਰ ਮੋਹਾਲੀ ਪੁਲਿਸ ਵੀ ਤੇ ਨਾਲ ਦੇ ਨਾਲ ਰੇਲਵੇ ਪੁਲਿਸ ਵੀ ਦੇ ਵਿੱਚ ਕੰਮ ਕਰ ਰਹੀ ਸੀ। ਮਾਮਲਾ ਦਰਜ ਕੀਤਾ ਗਿਆ ਸੀਗਾ ਤੇ ਹੁਣ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਦੋ ਇਹਦੇ ਵਿੱਚ ਕਾਬੂ ਕੀਤੇ ਗਏ ਨੇ ਤੇ ਵੱਡਾ ਖੁਲਾਸਾ ਹੁਣ ਇਹਦੇ ਵਿੱਚ ਹੋਇਆ ਕਿ ਆਖਿਰ ਉਹ ਦੋਨਾਂ ਦਾ ਮਰਡਰ ਕਿਉਂ ਕੀਤਾ ਗਿਆ ਸੀ। ਸਾਡੇ ਨਾਲ ਸੀਨੀਅਰ ਆਫਿਸਰ ਨੇ ਹਰਸਿਮਰਨ ਸਿੰਘ ਬੱਲ ਨੇ, DSP ਮੋਹਾਲੀ। ਸਰ, ਇਹ ਪੂਰਾ ਮਾਮਲਾ ਸਾਹਮਣੇ ਆਇਆ ਸੀ ਕਿ ਤੁਸੀਂ ਵੀ ਉੱਥੇ ਪਹੁੰਚੇ ਸੀਗੇ, GRPB ਪੁਲਿਸ ਉੱਥੇ ਪਹੁੰਚੀ ਹੋਈ ਸੀ, ਕਿਉਂਕਿ ਪੂਰਾ ਬਲਾਈਂਡ ਮਰਡਰ ਸੀਗਾ ਜਿਹੜੇ ਦੋ, ਉਹਨਾਂ ਦੀ ਪਹਿਚਾਣ ਬਾਅਦ 'ਚ ਹੋਈ, ਮਾਮਲਾ ਦਰਜ ਹੋਇਆ। ਹੁਣ ਇਹਦੇ ਵਿੱਚ ਕਿਸ ਤਰ੍ਹਾਂ ਪੁਲਿਸ ਉੱਥੇ ਤੱਕ ਪਹੁੰਚੀ, ਖੁਲਾਸਾ ਕੀ ਹੋਇਆ? ਬੇਸਿਕਲੀ ਜਦੋਂ ਅਸੀਂ ਉੱਥੇ ਉਸ ਦਿਨ ਪਹਿਲੇ ਦਿਨ ਜਿੱਦਣ ਮੌਕੇ 'ਤੇ ਪਹੁੰਚੇ ਹੈ, ਉੱਥੇ ਬਾਡੀਆਂ ਵੀ ਰੈਕੋਗਨਾਈਜ਼ ਨਹੀਂ ਹੋ ਰਹੀਆਂ ਸੀਗੀਆਂ ਵੀ ਕਿਸ ਬੰਦੇ ਦੀਆਂ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਅਸੀਂ ਉਸ ਗੱਲ 'ਤੇ ਪਹੁੰਚੇ, ਵੈਸੇ ਤਾਂ ਮਾਮਲਾ ਜਿਹੜਾ ਸੀ GRP ਦਾ ਸੀ, ਪਰ ਉਹ ਜਿਹੜੇ ਬੰਦੇ ਰਹਿਣ ਵਾਲੇ ਜ਼ਿਆਦਾ ਜਗਤਪੁਰੇ ਦੇ ਸੀ ਅਤੇ ਅਸੀਂ ਆਪਣੇ ਤੌਰ 'ਤੇ ਸੋਰਸਿਸ ਵੀ ਲਾਏ ਹੋਏ ਸੀ ਅਤੇ ਫਿਰ ਸਾਨੂੰ SI ਜੀਤ ਰਾਮ ਨੂੰ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ 79-80 ਦੀਆਂ ਲਾਈਟਾਂ 'ਤੇ ਵੀ ਉੱਥੋਂ ਦੋ ਬੰਦੇ ਜਿਹੜੇ ਹੈ ਉਸ ਕੀ ਕਹਿੰਦੇ ਜਿਹੜੇ ਕਤਲ ਕਰਨ ਦੇ ਵਿੱਚ ਸੀ ਉਹ ਜਾ ਰਹੇ ਹੈ ਅਤੇ ਜੇਕਰ ਉਹਨਾਂ ਨੂੰ ਤੁਸੀਂ ਕਾਬੂ ਕਰਦੇ ਹੋ ਤਾਂ ਤੁਹਾਨੂੰ ਉਹਦੇ 'ਚ ਵੱਡੀ ਕਾਮਯਾਬੀ ਮਿਲੇਗੀ। ਜਿਸ 'ਤੇ ਫਿਰ ASI ਜੀਤ ਰਾਮ ਨੇ ਦੋਵੇਂ ਬੰਦਿਆਂ ਨੂੰ ਕਾਬੂ ਕੀਤਾ, ਆਮੀਰ ਉਰਫ ਕਾਕੂ ਜਿਹਦੇ ਕੋਲ ਇੱਕ ਕੱਟਾ ਵੀ ਮਿਲਿਆ ਅਤੇ ਇੱਕ ਨਾਬਾਲਗ ਬੰਦਾ ਸੀ, ਬੱਚਾ ਸੀ ਜਿਹਦੇ ਕੋਲ ਕਮਾਨੀਦਾਰ ਚਾਕੂ ਸੀ। ਇਹਦੇ ਵਿੱਚੋਂ ਮੇਨ ਖੁਲਾਸਾ ਹੋਇਆ ਵੀ ਸਾਹਿਲ ਅਕਸ਼ੇ ਅਤੇ ਇਹਨਾਂ ਨਾਲ ਜਿਹੜੇ ਮਰਨ ਵਾਲੇ ਮ੍ਰਿਤਕ ਹੈ ਮਨੀਸ਼ ਅਨਾਓ ਦਾ ਸੀ ਅਤੇ ਰਾਜ ਕਮਲ ਜਿਹੜਾ ਹਰਦੋਈ ਦਾ ਸੀ, ਵੀ ਇਹਨਾਂ ਦੀ ਆਪਸ 'ਚ ਕਿਤੇ ਪਹਿਲਾਂ ਮਹੀਨਾ ਡੇਢ ਪਹਿਲਾਂ ਆਪਸ 'ਚ ਕੋਈ ਲੜਾਈ ਝਗੜਾ ਹੋਇਆ ਸੀ ਜਿਹਦੇ 'ਤੇ ਇਹਨਾਂ ਨੇ ਉਹਦੇ ਰੰਜਿਸ਼ ਦੇ ਵਿੱਚ ਉਹਦੇ ਬਦਲਾ ਲੈਣ ਦੇ ਵਿੱਚ ਉਹਨਾਂ ਨੂੰ ਕਾਕੂ ਦੇ ਹੀ ਘਰ ਬੁਲਾ ਕੇ ਅਤੇ ਦਾਰੂ ਪਿਆ ਕੇ ਅਤੇ ਉਹਨਾਂ ਦਾ ਕਤਲ ਕੀਤਾ ਉੱਥੇ ਜਗਤਪੁਰੇ। ਫਿਰ ਉਸ ਤੋਂ ਬਾਅਦ ਫਿਰ ਉਹਨੂੰ ਰਾਹੁਲ ਦੀ ਮਹਿੰਦਰਾ ਪਿਕਅਪ ਦੇ ਵਿੱਚ ਲੈ ਕੇ ਉਹ ਡਾਲੇ 'ਚ ਲੈ ਕੇ ਗਏ, ਉਹਦੇ ਮਹਿੰਦਰਾ ਪਿਕਅਪ 'ਚ ਰੱਖੇ ਅਤੇ ਨਾਲ ਇਹਨਾਂ ਦੇ ਵਿੱਚ ਇਹ ਵੀ ਦੋ ਮੁਲਜ਼ਮ ਸੀ ਜਿਹੜੇ ਅਸੀਂ ਫੜੇ ਹੈ। ਟੋਟਲ 5 ਵਿਅਕਤੀਆਂ ਨੇ ਇਹਨੂੰ ਉਹਨਾਂ ਨੂੰ ਚੁੱਕ ਕੇ ਅਤੇ ਫਿਰ ਲਾਈਨ 'ਤੇ ਰੱਖਤਾ ਸੀ, ਲਾਈਨ ਰੇਲਵੇ ਲਾਈਨ 'ਤੇ ਰੇਲਵੇ ਟਰੈਕ 'ਤੇ। ਉਹਨਾਂ ਨੂੰ ਐਂ ਲੱਗੇ ਵੀ ਇਹ ਨੈਚੁਰਲ ਡੈਥ ਹੋ ਚੁੱਕੀ ਹੈ, ਪਰ ਜਿੱਦਾਂ ਇਨਵੈਸਟੀਗੇਸ਼ਨ ਮੈਂ ਤੁਹਾਨੂੰ ਉਦਣ ਵੀ ਦੱਸਿਆ ਸੀਗਾ ਵੀ ਅਸੀਂ ਸਾਰੇ ਐਂਗਲ ਦੇ ਵਿੱਚ ਰੱਖੇ ਨੂੰ ਜਾਂਚ ਕੀਤੀ, ਇਹ ਆਪਣੇ ਆਰਟੀਫਿਸ਼ਲ ਇੰਟੈਲੀਜੈਂਸ ਦਾ ਵੀ ਉਹ ਲਿਆ ਅਤੇ ਸਾਰੀ ਆਪਣੇ ਟੈਕਨੀਕਲ ਸਪੋਰਟ ਤੋਂ ਵੀ। ਯਾਨੀ ਕਿ ਸਰ ਇਹ ਪੂਰਾ ਰੰਜਿਸ਼ਨ ਯਾਨੀ ਕਿ ਪੂਰਾ ਪਲਾਨ ਤਰੀਕੇ ਨਾਲ ਹੀ ਪੂਰਾ ਮਰਡਰ ਕੀਤਾ ਗਿਆ ਸੀਗਾ? ਹਾਂਜੀ ਬਿਲਕੁਲ, ਜਦੋਂ ਤੁਸੀਂ ਮਤਲਬ ਗਲਾ ਕਿਸੇ ਦਾ ਸਲਿੱਟ ਕਰਦੇ ਹਾਂ ਅਤੇ ਮਤਲਬ ਉਹ ਜ਼ਰੂਰੀ ਹੁੰਦਾ ਵੀ ਕਿਸੇ ਜ਼ਿਆਦਾ ਹੀ ਉਹਨੇ ਬਦਲੇ ਦੀ ਭਾਵਨਾ ਨਾਲ ਹੀ ਬੰਦੇ ਕੋਲ ਸਲੈਕਟ ਕੀਤਾ ਜਾਂਦਾ। ਇਹ ਸਰ ਜਿਹੜੇ 5 ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਸੀਗਾ, ਕ੍ਰਿਮੀਨਲ ਹਿਸਟਰੀ ਵੀ ਕੋਈ ਸਾਹਮਣੇ ਆ ਰਹੀ ਇਹਨਾਂ ਦੇ ਵਿੱਚ ਕਿਸੇ ਦੀ? ਅਸੀਂ ਇਹਦਾ ਕੀ ਕਹਿੰਦੇ ਬੈਕਗਰਾਊਂਡ ਪਿੱਛੋਂ ਚੈੱਕ ਕਰਵਾ ਰਹੇ ਹਾਂ ਕਿਉਂਕਿ ਸਾਰੇ UP ਦੇ ਰਹਿਣ ਵਾਲੇ ਹੈ ਅਤੇ ਉਹਦੇ ਨਾਲ ਇਹ ਹੈ ਵੀ ਉੱਥੋਂ ਸਾਰਾ ਸਾਨੂੰ ਜਦੋਂ ਰਿਕਾਰਡ ਆ ਜਾਊਗਾ ਉਹਦਾ ਤੁਹਾਨੂੰ ਵੱਖਰੇ ਤੌਰ ਤੇ ਦੱਸਾਂਗੇ। GRP ਨਾਲ ਕੋਈ? ਹਾਂਜੀ, ਸਾਡੀ GRP ਨਾਲ ਵੀ ਉਹਨਾਂ ਨੇ ਵੀ ਇਹਦੇ ਵਿੱਚ ਉਹਨਾਂ ਦੀ ਤਫਤੀਸ਼ ਮੁਤਾਬਕ ਵੀ ਉਹਨਾਂ ਨੇ ਸਾਹਿਲ ਅਕਸ਼ੇ ਤੇ ਆਮਿਰ ਕਾਕੂ ਨੂੰ ਉਹਨਾਂ ਨੇ ਨੋਮੀਨੇਟ ਕੀਤਾ ਸੀ, ਉਹਨਾਂ ਕੋਲ ਵੀ ਜਿੱਦਾਂ ਆਪਣੀ ਉਹਨਾਂ ਦੀ ਇਨਵੈਸਟੀਗੇਸ਼ਨ ਅਤੇ ਪਰ ਉਦੋਂ ਤੋਂ ਪਹਿਲਾਂ ਅਸੀਂ ਜਿਹੜਾ ਇੱਕ ਕੋਸ ਕੱਟਾ ਮਿਲਿਆ ਜੀ
ਆਮੀਰ ਕਾਕੂ ਕੋ ਦੂਸਰੇ ਕੋ ਕਮਾਨੀਦਾਰ ਚਾਕੂ ਵੀ ਸੀ ਜਿਹੜਾ ਨਾਬਾਲਗ ਕਿੱਥੋਂ ਲੈ ਕੇ ਆਏ ਸੀ ਸਰ ਹਜੇ ਤੱਕ ਕੁਝ ਸਾਹਮਣੇ ਆਇਆ ਇਹਦੇ ਉਹਦੇ ਤੁਹਾਨੂੰ ਡਿਟੇਲਿੰਗ ਫਿਰ ਉਹਦੇ ਬਾਰੇ ਦੱਸਾਂਗੇ ਬੇਸਿਕਲੀ ਯੂਪੀ ਤੋਂ ਹੀ ਜਿਹੜਾ ਇਹਨਾਂ ਨੇ ਲਿਆ ਠੀਕ ਹੈ ਤੇ ਬਿਲਕੁਲ ਜਿੱਦਾਂ ਸਰ ਨੇ ਦੱਸਿਆ ਕਿ ਪੂਰਾ ਇੱਕ ਬਲਾਈਂਡ ਮਰਡਰ ਸੀ ਜਿਸ ਤੋਂ ਬਾਅਦ ਪੁਲਿਸ ਨੇ ਹੁਣ ਇਹ ਮਾਮਲਾ ਸੌਟ ਆਊਟ ਕਰਦੇ ਹੋਏ ਦੋ ਨੂੰ ਕਾਬੂ ਕੀਤਾ ਹਾਲਾਂਕਿ ਤਿੰਨ ਦੀ ਗ੍ਰਿਫਤਾਰੀ ਹਜੇ ਬਾਕੀ ਹੈ ਲਗਾਤਾਰ ਟੀਮਾਂ ਲਾਈ ਹੋਈ ਹੈ ਕਿਉਂਕਿ ਪੰਜਾਬ ਪੁਲਿਸ ਤੇ ਨਾਲ ਦੇ ਨਾਲ ਰੇਲਵੇ ਪੁਲਿਸ ਵੀ ਇਹਦੇ ਵਿੱਚ ਕੰਮ ਕਰ ਰਹੀ ਹੈ ਲੇਕਿਨ ਕਿਸ ਤਰ੍ਹਾਂ ਬੜੇ ਪੂਰੇ ਪਲੈਨਿੰਗ ਦੇ ਅਕੋਰਡਿੰਗ ਇਸ ਮਰਡਰ ਨੂੰ ਅੰਜਾਮ ਦਿੱਤਾ ਗਿਆ ਹੈ ਦੋ ਮਰਡਰ ਕੀਤੇ ਗਏ ਨੇ ਗਲਾ ਜਿਹੜਾ ਹੈਗਾ ਦੱਸਿਆ ਜਿੱਦਾਂ ਪੁਲਿਸ ਨੇ ਕਿ ਗਲਾ ਦਿੱਤਾ ਗਿਆ ਉਸ ਤੋਂ ਬਾਅਦ ਇਹਨਾਂ ਨੂੰ ਟਰੈਕ ਤੇ ਲੈ ਜਾਇਆ ਗਿਆ ਕਿ ਇੱਕ ਹਾਦਸਾ ਜਿਹੜਾ ਹੈ ਉਹ ਦਿੱਤਾ ਜਾਏ ਹਾਲਾਂਕਿ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ ਮੋਹਾਲੀ ਤੋਂ ਕੈਮਰਾਮੈਨ ਅਮਨਦੀਪ ਸਿੰਘ ਨਾਲ ਮਨੋਜ ਰਾਠੀ ਨਿਊਜ਼ 18